वाहेगुरु जी का खालसा, वाहेगुरु जी की फतेह। पाकिस्तान यात्रा फरवरी 2024, असी संगतां नूं लै के पाकिस्तान पहुँच आए हैं। रमादा होटल लाहौर साडा स्टे विद दैट साडी यात्रा दा पहला दिन है। यात्रा दे पहले दिन असी संगतां नूं लै के चले हैं गुरद्वारा पंजा साहब। पंजा साहब दे दर्शन करांगे, उत्थे संगतां नूं हिस्टरी दसांगे और नाल नाल जिहड़ा वे मोटरवे तो उन्हां नूं रोक के उन्हां नूं मोटरवे की भी सैर करवाई जाएगी। तो चलो संगतां जिहड़ियां ने हुण गड्डियां विच बहण वालियां ने, तो राह च असी नाल नाल तुहानूं अपडेट करदे जावांगे। रमादा होटल लाहौर चों जड़ियां ने साड़ियां दोवें कोचां जड़ियां ने गुरद्वारा पंजा साहब वास्ते रेडी ने और निकल जड़ियां ने। संगतां सारियां जड़ियां ने वो बह गई दियां ने और बहुत ही खुश हो रही ने कि असी जड़ा अज पंजा साहब के दर्शन करन नूं हसन अब्दाल चले हाँ। तो नाल ही नाल पूरे राज तुहानूं असी जर्नी भी विखावांगे और संगतां कोलों भी पुछते चलांगे कि उन्हां दी जर्नी जिहड़ी है, उन्हां दी पाकिस्तानी यात्रा कैसी जा रही है। जी साढ़े नाल जिहड़ी संगत है यूके तो आई जे, तो असी हुण बेरा स्टॉप ते खलोते हाँ ऑन रूट टू पंजा साहब। तो आंटी जड़े ने साढ़े नाल इरफड़ तो जुड़े हुए ने, तो दिस इज माय नेबर एज वेल। थैंक यू आंटी, थैंक यू। पंजा साहब दे विच जिहड़ियां ने आ चुकियां ने संगतां ने, जिहड़ा हुण असीं उन्हां नूं पंजा साहब दे दर्शन करवावांगे। उहदे नाल नाल जिहड़ा वे उन्हां नूं दरबार साहब दे अंदर मत्था टेकणगे, इत्थे लंगर करनगे। और जिहड़ियां साडियां यूके तो संगतां आईयां ने, मैं तुहानूं दस्सदा चलां कि लाहौर तो असीं ट्रैवल करके इस्लामाबाद पहुँचे और महाराज की कृपा दे नाल दे आर वैरी हैप्पी एंड दे वैरी एक्साइटेड टू सी पंजा साहब, क्योंकि मेजोरिटी ऑफ संगत जिहड़ी उह पहली वारी पाकिस्तान गुरु घरां नूं आई है, पहली वार पंजा साहब दे दर्शन करन आए हैं। आओ तो अगे तुहानूं असीं हुण पंजा साहब दे भी दर्शन करवाने हैं। गुरु प्यारी संगत जी, ए पावन पवित्र स्थान है जिथे गुरु महाराज का पंजा अज भी उसी तरह मौजूद है, चट्टान उत्ते लगा हुआ। और इतने संगतां देश विदेश पूरी दुनिया तो आके
अपने पंजे दे नाल पंजा मिलांदियां ने और वो हाथ है कि जो तुम पंजे दे पंजा रखते हो और हर एक बंदे का हाथ दे उत्ते फिट हो जाता है और अज भी उसी तरह मौजूद है। संगतां जिहड़ियां ने पूरी दुनिया तो आ के दर्शन करदियां ने, अमृत जल चखदियां ने और बहुत सारे लोग कहते हैं कि उन्होंने बीमारियों की शफा इतों मिलती है। तो तुम भी आओ, आ के चढ़ावे पंजे नूं वेखो, साढ़े नाल जुड़ो और इत्थे आके पाकिस्तान च गुरु घर के खुले दर्शन करो। साहिब श्री गुरु ग्रंथ साहिब जी पाठ दर्शन दीदार दा ध्यान करके बोलो जी वाहिगुरु। पंजा प्यारियां चवां साहिबजादियां चालियां मुक्तियां हटियां जपियां तपियां जिन्हां नाम जपिया मुड़के छकिया देख चलाई देख वाही देख चंड कीता तिन्हां प्यारियां सचियारियां की कमाई का ध्यान करके बोलो जी वाहिगुरु। जिन्हां सिंघां सुंगणियां ने धर्म है शीश दित्ता बंद बन कटाए खोपरियां खलां लुहाइयां चरखड़ियां ते चढ़े
ਤਨਾਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਬਲੀ ਕੁਰਬਾਨੀਆਂ ਕੀਤੀਆਂ, ਧਰਮ ਨਿਹਾਰਿਆ ਸਿੱਖੀ ਕੈਸਾ ਸਵਾਸਾ ਸਿੰਘ ਨੇ ਬਾਈ ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਰੱਥ ਮੈਂ ਸਰਬੱਤ ਹਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਹਾਲਸਾ ਜੀ ਕੋ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਨਾਮ ਕੀਤੇ ਆਵੇ ਚਿਤਾਵਨ ਕਾ ਸਦਕਾ ਸਭ ਸੁਖ ਹੋਵੇ, ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਾਹਾਂ ਤਾਹਰ ਛਿਰਿਆ ਆਇਤ ਦੇਖ ਤੇ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨਾ ਮਦਾਨ, ਸ੍ਰੀ ਅੰਮ੍ਰਿਤ ਸਰ ਸਿਵੀ ਦੇ ਦਰਸ਼ਨ ਸੁਨਾਨ, ਚੌਂਕੀਆਂ ਝੰਡੇ ਮੂੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾ ਮਤ ਉੱਚੇ, ਮਤ ਪਦ ਦੇ ਰਾਖੇ ਆਪ ਵਾਹਿਗੁਰੂ ਹੈ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾ ਧਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਕਰ, ਖਾਲਸਾ ਪੰਥ ਨੂੰ ਬਖਸ਼ੋ ਜੀ। ਹੈ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਤਪ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਵਿਖੇ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰੂ ਸ੍ਰੀ ਦੀ ਵਾਣਾ ਵਿਖੇ ਗੁਰਬਾਣੀ ਦੇ ਸ਼ਬਦ ਕੀਰਤਨ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਪਏ ਹਨ। ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ ਬੇਨਤੀ, ਸਤਿਗੁਰੂ ਜੀ ਬਾਣੀ ਪੜ੍ਹਦੇ ਹਾਂ ਸੁਣਦੇ ਹਾਂ, ਖਰਤਵਾ ਦਾ ਕਾਟਾ ਫੁੱਲਾਂ ਚੁੱਕਾ ਦੀ ਖਿਮਾ ਬਖਸ਼ਿਸ਼ ਕਰਨੀ, ਸਾਧ ਸਿੰਘ ਜੀ ਦਾ ਗਾਵਿਆ ਸੁਣੇ ਤੇ ਹਾਜ਼ਰੀ ਆਪਣੇ ਦਰ ਵਿਖੇ ਪ੍ਰਵਾਨ ਕਰਨਾ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗਿੱਲ ਟੂਵਰ ਦੀਆਂ ਸੰਗਤਾਂ, ਸਿੱਖ ਚੈਨਲ ਦੀਆਂ ਸੰਗਤਾਂ, ਯੂਕੇ ਤੋਂ ਗੁਰੂ ਘਰ ਦੀ ਯਾਤਰਾ ਜੀ ਆਈਆਂ, ਸਤਿਗੁਰੂ ਜੀ ਸੰਗਤਾਂ ਦੀਆਂ ਯਾਤਰਾਵਾਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਯਾਤਰਾ ਸਫਲੀ ਕਰਨੀ। ਕਮਲਜੀਤ ਕੌਰ, ਧਰਮਪਾਲ ਸਿੰਘ ਪਰਿਵਾਰ, ਸੋਨੀਆ ਕੌਰ, ਸ਼ੁਭ ਮਨੋਕਾਮਨਾ ਪੂਰਨ ਕਰਨੀਆਂ, ਰਾਮ ਪਿਆਰੀ ਮੁਸ਼ਕਿਲਾਂ ਸਨ ਦੁੱਖਾਂ ਦੀ ਨਿਵਰਤੀ ਕਾਰਜ ਰਾਸ ਪ੍ਰਣੇ, ਜਸਵਿੰਦਰ ਕੌਰ, ਸੁਰਜੀਤ ਕੌਰ, ਜਸਵਿੰਦਰ ਸਿੰਘ ਪਰਿਵਾਰ ਵੱਲੋਂ ਅਰਦਾਸਾਂ ਬੇਨਤੀਆਂ ਮੁਸ਼ਕਿਲਾਂ ਸਨ ਦੁੱਖਾਂ ਦੀ ਨਿਵਰਤੀ ਕਾਰਜ ਰਾਸ ਕਰਨੇ, ਤ੍ਰਿਲੋਚਨ ਸਿੰਘ ਸਹੋਤਾ, ਨਿਰਮਲ ਕੌਰ ਸਹੋਤਾ ਪਰਿਵਾਰ, ਬਲਬੀਰ ਕੌਰ, ਦਿਲਵਿੰਦਰ ਕੌਰ, ਨਿਰੰਜਨ ਕੌਰ, ਜਸਵਿੰਦਰ ਕੌਰ, ਗੁਰਪ੍ਰੀਤ ਸਿੰਘ ਵੱਲੋਂ ਅਰਦਾਸਾਂ ਬੇਨਤੀਆਂ ਪਰਿਵਾਰਾਂ ਦਾ ਸੁੱਖ ਸ਼ਾਂਤੀਆਂ ਚੜ੍ਹਦੀਆਂ ਕਿਨਾਂ ਬਖਸ਼ਿਸ਼ ਕਰਨੀਆਂ, ਬਲਵਿੰਦਰ ਸਿੰਘ, ਧਰਨ ਸਿੰਘ, ਗੁਰਨੇਮ ਦਇਆ ਭਵਨ, ਸੁਖਦੇਵ ਕੌਰ, ਸੁਖਵਿੰਦਰ ਕੌਰ, ਨੀਤਾ ਕੌਰ, ਸੁਰਜੀਤ ਕੌਰ, ਸਿਮਰਨ, ਗੁਰਸਿੱਖ ਪਰਿਵਾਰ, ਸਾਧੂ ਸਿੰਘ ਪਰਿਵਾਰ, ਪ੍ਰੀਤਮ ਸਿੰਘ ਸ਼ੈਰੀ ਪਰਿਵਾਰ, ਜੱਜ ਸਿੰਘ ਸ਼ੈਰੀ, ਹਰਭਜਨ ਸਿੰਘ ਰਾਠੌਰ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ ਮੁਸ਼ਕਿਲਾਂ ਸਨ ਦੁੱਖਾਂ ਦੀ ਨਿਵਰਤੀ ਕਾਰਜ ਰਾਸ ਕਰਨੇ, ਗੁਰਮੀਤ ਕੌਰ ਢਿੱਲੋਂ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ, ਗੁਰਮੇਲ ਸਿੰਘ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਕਸ਼ਮੀਰ ਸਿੰਘ ਪਰਿਵਾਰ, ਹਰਮਨ ਕੌਰ, ਕੁਲਵਿੰਦਰ ਭਨੇਸਰ, ਪਰਮਜੀਤ ਕੌਰ ਭਨੇਸਰ, ਦੁੱਖ ਦੂਰ ਕਰਨੇ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਕਰਮਜੀਤ ਸਿੰਘ, ਰਾਜਿੰਦਰ ਕੌਰ, ਰਤਨ ਦੇਵ ਪਰਿਵਾਰ, ਸੁੱਖ ਸ਼ਾਂਤੀ ਪਰਿਵਾਰਾਂ ਅੰਦਰ ਸੁੱਖ ਸ਼ਾਂਤੀਆਂ, ਕਾਰੋਬਾਰਾਂ ਵਿੱਚ ਛੜੀਆਂ ਕਲਾਂ ਬਖਸ਼ਿਸ਼ ਕਰਨੀਆਂ, ਫਲੋਰਾ ਪਰਿਵਾਰ, ਪਰਮ ਪਰਿਵਾਰ, ਨਿਰਮਲ ਸਿੰਘ ਪਰਿਵਾਰ, ਜਰਨੈਲ ਸਿੰਘ, ਬੀਬੀ ਜਗਜੀਤ ਕੌਰ ਬਾਗੜ, ਬੱਚਿਆਂ ਵੱਲੋਂ ਅਰਦਾਸਾਂ ਬੇਨਤੀਆਂ, ਬੱਚਿਆਂ ਨੂੰ ਚੰਗੇ ਸੰਯੋਗਾਂ ਦੀ ਦਾਤ ਬਖਸ਼ਿਸ਼ ਕਰਨੀ, ਮੁਸ਼ਕਿਲਾਂ ਸਨ ਦੁੱਖਾਂ ਦੀ ਨਿਵਰਤੀ ਕਾਰਜ ਰਾਸ ਕਰਨੇ, ਅਜੀਤ ਸਿੰਘ ਜੋਗੀ, ਜਨਮ ਦਿਨ ਦੀ ਖੁਸ਼ੀ ਵਿੱਚ ਅਰਦਾਸਾਂ ਬੇਨਤੀਆਂ ਕਰੋ, ਤਿਨ੍ਹਾਂ ਨੂੰ ਲੰਮੀਆਂ ਉਮਰਾਂ ਗੁਰਸਿੱਖੀ ਵਾਲਾ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਸਤਵੰਤ ਸਿੰਘ, ਕਰਨ ਕੌਰ ਪਰਿਵਾਰ, ਜਗਪਾਲ ਸਿੰਘ ਬਾਗੜਾ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀ ਪਰਿਵਾਰਾਂ ਦਾ ਸੁੱਖ ਸ਼ਾਂਤੀਆਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਗੁਰਬਚਨ ਸਿੰਘ ਰਾਠੌਰ, ਸੁਰਜੀਤ ਕੌਰ ਰਾਠੌਰ, ਸ਼ੁਭ ਮਨੋਕਾਮਨਾਵਾਂ ਪੂਰਨ ਕਰਨੀਆਂ, ਦਿਲਬਾਗ ਸਿੰਘ ਰਾਠੌਰ, ਤਜਿੰਦਰਪਾਲ ਸਿੰਘ, ਮੁਸ਼ਕਿਲਾਂ ਸਨ ਘਰ ਰਾਸ ਨੇ, ਜਗਬੀਰ ਸਿੰਘ, ਸੁਖਜਿੰਦਰ ਸਿੰਘ, ਜਸਪ੍ਰੀਤ ਕੌਰ ਲੋਟੇ ਪਰਿਵਾਰ, ਸੁੰਦਰ ਕੌਰ ਪਰਿਵਾਰ, ਸੁੱਖ ਸ਼ਾਂਤੀਆਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਬਾਈ ਜਸਵਿੰਦਰ ਸਿੰਘ ਸਰਬੱਤ ਪਰਿਵਾਰ, ਭਾਈ ਸੁਖਵਿੰਦਰ ਸਿੰਘ ਸਰਬੱਤ ਪਰਿਵਾਰ, ਭਾਈ ਰਾਏ ਮਹਿੰਦਰ ਸਿੰਘ ਸਰਬੱਤ ਪਰਿਵਾਰ, ਭਾਈ ਜਗਤਾਰ ਸਿੰਘ ਸਰਬੱਤ ਪਰਿਵਾਰ, ਭਾਈ ਅਵਤਾਰ ਸਿੰਘ ਸਰਬੱਤ ਪਰਿਵਾਰ, ਅਰਦਾਸਾਂ ਬੇਨਤੀਆਂ ਮੁਸ਼ਕਿਲਾਂ ਸਨ ਅੱਜ ਰਾਸ ਕਰਨੇ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਬਲਰਾਜ ਸਿੰਘ, ਪ੍ਰਭਜੋਤ ਕੌਰ, ਗੁਰਮੀਤ ਸਿੰਘ, ਮਾਤਾ ਰਣਜੀਤ ਕੌਰ, ਤ੍ਰਿਲੋਚਨ ਸਿੰਘ, ਸਿਮਰਜੀਤ ਕੌਰ, ਪ੍ਰਿਤਪਾਲ ਸਿੰਘ, ਸ਼ੁਭ ਮਨੋਕਾਮਨਾਵਾਂ ਪਰਿਵਾਰਾਂ ਅੰਦਰ ਸੁੱਖ ਸ਼ਾਂਤੀਆਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਮਲਕੀਤ ਸਿੰਘ ਅਤੇ ਪਰਿਵਾਰ,
उल्फट परिवारों वालों अरदासा बेनतियां परिवारों अंदर सुख शांतियां चढ़दियां कलावां बख्शिश करनियां समूह संगत दियां शुभ मनोकामनावां पूर्ण करनियां। भाई जी शांत सिंह जी वालों अरदासा बेनतियां हर सतगुरु जी इन्हां नूं चढ़दियां कलावां बख्शिश करनियां हर प्रकार की रक्षा ते सहायता करनी। आप जी की बख्शियां हुई दातां विचों कड़ा प्रशादी देख हाजिर आप जी के दर ते प्रवान होवे प्रवान होया प्रशाद साध संगत विच वरताउण दी आग्या बख्शिश करने सिर अपना पावन फरमान बख्शिश करके समूह संगत निहाल करना सी गुरु प्यारे मेल जिन्हां मिलिया तेरा नाम चित्या वै नानक नाम चढ़दी कला तेरे पाणे सरबत दा भला। Thank you.
ਪੰਜਾ ਸਾਹਿਬ ਤੋਂ ਸੰਗਤ ਨੂੰ ਅਸੀਂ ਲੈ ਕੇ ਮਨਾਲ ਰੈਸਟੋਰੈਂਟ ਆ ਗਏ ਹਾਂ। ਮਨਾਲ ਰੈਸਟੋਰੈਂਟ ਜਿਹੜਾ ਉਹ ਇਸਲਾਮਾਬਾਦ 'ਚ ਸਿਚੁਏਟਡ ਹੈ ਔਰ ਪਹਾੜ ਦੇ ਉੱਤੇ, ਔਰ ਉਹਦਾ ਵਿਊ ਜਿਹੜਾ ਹੈ ਉਹ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਕਿ ਨਾਲ ਹੀ ਤੁਹਾਨੂੰ ਇਸਲਾਮਾਬਾਦ ਜਿਹੜਾ ਸ਼ਹਿਰ ਉਹ ਤੁਹਾਡੇ ਬਿਲਕੁਲ ਡਾਊਨ ਨਜ਼ਰ ਆਉਂਦਾ ਹੈ ਔਰ ਕਾਫੀ ਹਾਈਟ 'ਤੇ ਵੇ। ਅਤੇ ਚਲੋ ਹੁਣ ਸੰਗਤ ਨਾਲ ਗੱਲ ਕਰਾਂਗੇ। ਹੋਣੇ ਨਾ ਜੀ। ਕਿਦਾਂ ਲੱਗਾ ਜੀ ਉੱਪਰ ਆ ਕੇ? ਬਹੁਤ ਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਸ਼ਾਨਦਾਰ ਲੱਗਿਆ। ਮੈਂ ਕਿਹਾ ਖਾਵਾਂ ਸੀ ਕੁਝ ਦਿੱਤਾ ਮੈਨੂੰ ਖਾਣ ਵਾਸਤੇ। ਅੱਛਾ ਮਾਈਕ ਹੈ? ਅੱਛਾ, ਮੈਨੂੰ ਚੱਕਵਾਰ ਲੱਗਾ ਸੀ। ਕਿਦਾਂ ਲੱਗਾ ਜੀ ਉੱਪਰ ਆ ਕੇ? ਬਹੁਤ ਵਧੀਆ ਜੀ, ਬਸ ਸੀਨਰੀ ਬਹੁਤ ਸ਼ਾਨਦਾਰ ਹੈ ਜੀ, ਬਹੁਤ ਵੈਦਰ ਵੀ ਚੰਗਾ ਲੱਗਿਆ ਨਾਲੇ, ਅਤੇ ਵੈਰੀ ਨਾਈਸ, ਬਿਊਟੀਫੁਲ, ਆਈ ਵੈਰੀ ਹੈਪੀ। ਥੈਂਕ ਯੂ। ਜੀ ਮਾਤਾ ਜੀ, ਕੈਸਾ ਲੱਗਾ ਤੁਹਾਨੂੰ ਉੱਪਰ ਆ ਕੇ? ਬਹੁਤ ਸੋਹਣਾ ਜੀ, ਬਹੁਤ ਸੋਹਣਾ। ਅਸੀਂ ਤਾਂ ਜਾ ਕੇ ਹੁਣ ਕਹਾਂਗੇ ਸਾਰੇ ਨੂੰ, ਨਵੀਂ ਚੀਜ਼ ਸਾਨੂੰ ਦਿਖਾਈ ਆ, ਜਾਓ ਯਾਤਰਾ ਕਰੋ ਅਤੇ ਨਾਲੇ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖੋ। ਜੋ ਤੁਹਾਨੂੰ ਪਤਾ ਲੱਗਦਾ ਰਿਹਾ ਪਾਕਿਸਤਾਨ ਦੇ ਮੁਤਲਕ, ਉਹਦੇ ਅੱਗੇ ਡਿਫਰੈਂਟ ਹੈ ਕਿ ਉਹ ਇਟਸ ਅ ਲੋਟ ਆਫ ਡਿਫਰੈਂਸ ਬਿਕਾਜ਼ ਜਿੱਥੇ ਹੁਣ ਅਸੀਂ ਦਰਸ਼ਨ ਕਰਕੇ ਆਏ ਹਾਂ, ਇਟਸ ਬੀਂਗ ਬਲੈਸਡ, ਅਤੇ ਹੁਣ ਇੱਥੋਂ ਹੀ ਦੇਖੋ ਬਲੈਸਿੰਗ ਦੇ ਨਾਲ ਇਹ ਵਿਊ ਉਹਨਾਂ ਦੀ ਬਣੀ ਪਈ ਆਈ ਵਿਲ ਬੀ ਹੇਅਰ ਫੋਰ ਮੈਨੀ ਮੈਨੀ ਮੋਰ ਸੈਂਚਰੀਜ਼। ਜੀ ਤੁਸੀਂ ਕੁਛ ਕਹਿਣਾ ਚਾਹੋਗੇ? ਇਟਸ ਅ ਬਿਊਟੀਫੁਲ ਪਲੇਸ, ਇਟਸ ਰੀਲੀ ਨਾਈਸ। ਜੀ It's lovely, just enjoying the views. It's been a beautiful day and it's just nice to be here and actually meeting lovely people is so nice too. And caring. Yes. Nahi jo tanu ਦੱਸਿਆ ਗਿਆ ਕਿ ਵੀ ਪੱਕੇ ਉੱਥੇ ਹੁੰਦਾ ਨਾ ਨਿਊਜ਼ 'ਤੇ ਦੱਸਦੇ ਨੇ ਕਿ ਪਾਕਿਸਤਾਨ ਜਾਓ ਬਹੁਤ ਖਤਰਾ ਹੈ ਜੀ, ਇਹ ਹੈ ਉਹ, ਉਹਨਾਂ ਨੂੰ ਡਿਫਰੈਂਟ ਲੱਗਾ, ਖਤਰਾ ਮਹਿਸੂਸ ਹੋਇਆ ਤੇ ਕਿ ਆਪਣਾ ਪਨ ਜੇ ਸਰ ਦੋ ਤਿੰਨ ਹੋ ਰਹੀ ਜੀ ਜਗ੍ਹਾ ਦਿਖਾਤੀ ਕੀ ਪਤਾ ਸੀ। ਆਹੋ ਲਗਭਗ ਸਲਾਹ ਹੁੰਦੀ ਹੁਣ ਘੱਟ ਹੋ ਗਿਆ। ਹਾਂਜੀ, ਕਿੱਦਾਂ ਸਮੋਸਾ ਖਾਧਾ ਜਾ ਰਿਹਾ? ਬਹੁਤ ਅੱਛਾ ਸਮੋਸਾ। ਵਾਹ ਜੀ ਵਾਹ, ਵਾਹ ਜੀ। ਨਹੀਂ ਖਾਧਾ ਉਹਨਾਂ ਨੇ, ਚੱਖਿਆ ਉਹਨਾਂ ਨੇ। ਮੈਂ ਕਿਹਾ ਤੁਹਾਡੇ ਤਾਂ ਸ਼ਕਲ ਹੀ ਦੇਖੀ ਪੰਜਾਬੀ ਸਮੋਸੇ, ਪੰਜਾਬੀ ਸਮੋਸੇ। ਹਾਂਜੀ, ਫਸਟ ਕਲਾਸ।
ਰਾਜੋ ਨਾ ਪਾਸੇ ਤੋਂ ਸਰਦੀ ਲੱਗ ਰਹੀ ਨਿਕਲ ਦੇਖਣਾ ਸਾਹਮਣੇ ਸਾਰੇ ਯਾਰ ਮੈਨੇ ਥੋੜੀ ਕਰਨਾ ਕੋਈ ਸਭ ਤੋਂ ਪਾਸੇ